साहित माला पुस्तक दे विच काव रचनावां हन ते वार्तक। हुण काव रचनावां लिखो ते कवि ते वार्तक, पहला लेखक लर्न कर लो, कवि लर्न कर लो, फिर उहदे नाल रिलेटेड क्वेश्चंस। पहली रचना है सो क्यों मंदा आखिए, किसी रचना है गुरु नानक देव जी। सेकंड रचना कृपा करके के बख्श लेहो, किसी रचना है गुरु अमरदास जी, गुरु अमरदास जी। हुण आपां गल करिए वार्तक लेख। पहला वार्तक लेख घर दा प्यार, किसी रचना प्रिंसिपल। सेकेंड बोली, दोनों वार्तक लेख ही सानू जीवन जाच सिखाते ने कि जिस इंसान को घर का प्यार नहीं मिलिया वह किहो जी भावना वाला होंदा है, खिजू सड़ियल। ठीक है कि घर वो थां है जिथे मनुख का आचरण बनता है, जिथे मनुख दियां रुचियां ते सुभा का सांचा है। ठीक है, कोई इंसान जिन्नी मर्जी खट्टी कमाई करके देशों विदेशों च घूम ले, जिथे मर्जी उसका दोबारा कितने आने दिल करता है, ते घर वह थां है जिथे बुढ़ापे विच सारे झमेलियां तो हट के आराम करन दा समा मिलदा है। इन्नी घर की महानती है। घर की महानता यह है कि घर इट्टां जां वट्टियां दे बने कोठे नूं नहीं कहिंदे, उह तां मकान है। घर वह थां है जिथे कि मनुख दियां इच्छावां सदरां उमंगां पलदियां ने। ठीक है, यह घर की महानता है। प्रिंसीपल तेजा सिंह लेखक ने आप अपना एक्सपीरियंस सांझा किया। लेखक का जन्म कित्थे होया, अड़ियाला पिंड पाकिस्तान विच। उन्हें वह भी दस्या कि जो अड़ियाले पिंड पढ़ता सी तो उन्हें किवें अपने घर का रावल पिंडी पिंड, उन्हें मुढ़ली विद्या उत्थों हासिल की सी, अड़ियाला पिंड जो कि रावल पिंडी विच है। ठीक है, उस तो बाद वो कित्थे आ गया, अमृतसर आके उन्हें अपनी अगली एजुकेशन कंप्लीट की, एम ए अंग्रेजी विच हासिल की। आप हुण लेखकां दे नाम लर्न करन तों बाद आपां लेखक दे बारे जानकारी पहला क्वेश्चन वो करने हन, फिर आपां रचनावां नाल रिलेटेड। दूसरा वार्तक लेख है बोली, किस्सा लिखिया गुरबख्श सिंह, नाल कोई एडजेक्टिव लगता, सरनेम बोलो प्रीत लड़ी। उन्हें कोई पत्रिका प्रकाशित की सी, उसके नाम नाल उसके नाम नाल यह शब्द जुड़ गया सी, प्रीत लड़ी। हुण आपां सब तो पहला गल करिए गुरु नानक देव जी नाल रिलेटेड क्वेश्चंस। गुरु नानक देव जी गुरमत काव्य दे मोढ़ी, सिख धर्म की नींह रखण वाले। नोट कर लो, सिख धर्म की नींह किसने रखी? गुरु नानक देव जी। गुरमत काव्य दे मोढ़ी कौन होए? गुरु नानक देव जी। गुरु नानक देव जी का जीवन काल की होया? जीवन काल मी जन्म तो लैके ज्योति जोत समान तक के समय में जीवन काल कहते। बोलो बेटे, 1469 तो 1539 तक का समा। ठीक है, यह जीवन काल है किन्ना दा? गुरु नानक देव जी जन्म कदों होया? 1469 ईस्वी नूं। कित्थे होया? ये तो जनरल क्वेश्चंस ने, तुसी जूनियर क्लासेज लेख करते आए हो। राय भोई दी तलवंडी कित्थे है? हुण पाकिस्तान ननकाणा साहिब जिहनूं कहिंदे, ननकाणे दी धरती ते गुरु नानक देव जी का जन्म होया। पिता का नाम, माता का नाम, भैन का नाम, बेबे नानकी सुपत्नी, यस, माता सुलखनी जी, पुत्रा दे नाम सपुत्र बाबा श्री चंद ते लक्ष्मीदास। इत्थों तक क्लियर? फिर उन्होंने सुल्तानपुर लोधी किसे दौलत किसे मोदी खाने विच नौकरी कीती है? दौलत खां दे लोधी मोदी खाने विच, जिथे उन्होंने की किया 13-13 करके ही सारा अनाज। फिर शिकायत किन्ने की सी? हाकम राय बुलार ने। ते जदो सारा हिसाब किताब देखिया तो की सी? पूरा सी। गुरु नानक देव जी बचपन तो ही किदे विच लीन सन? प्रभु भगति विच, मझां चारना, सच्चा सौदा करना। ठीक है, पांधे नूं ही पढ़ा आना, जिहदे कोल पढ़न गए उहनूं ही पढ़ा आना।
ਇਹ ਸਾਰੀਆਂ ਉਹਨਾਂ ਦੀਆਂ ਜੀਵਨ ਲੀਲਾ ਨੇ ਜਿਹੜੀਆਂ ਕਿ ਦੱਸਦੀਆਂ ਕਿ ਉਹ ਬਚਪਨ ਤੋਂ ਹੀ ਪ੍ਰਭੂ ਭਗਤੀ ਵਿੱਚ ਲੀਨ ਸਨ। ਤੇ ਜਦੋਂ ਉਹਨਾਂ ਨੇ ਭੁੱਲੇ ਭਟਕੇ ਲੋਕਾਂ ਨੂੰ ਰਾਹੇ ਪਾਉਣ ਲਈ ਕੀ ਕੀਤਾ ਸੀ, ਚਾਰ ਚਾਰ ਉਦਾਸੀਆਂ। ਭੁੱਲੇ ਭਟਕੇ ਲੋਕਾਂ ਦੇ ਵਿੱਚ ਕਿਹੜੇ ਕਿਹੜੇ ਲੋਕ ਸਨ, ਕਿਹੜੇ ਕਿਹੜੇ ਲੋਕ? ਬਾਬਰ ਵਰਗੇ, ਮੁਗਲ ਹਾਕਮ, ਵਲੀ ਕੰਧਾਰੀ ਵਰਗੇ, ਠੀਕ ਹੈ। ਵਲੀ ਕੰਧਾਰੀ ਜਿਹੜਾ ਕਿ ਗੁਰੂ ਨਾਨਕ ਦੇਵ ਜੀ ਨਾਲ ਈਰਖਾ ਕਰਦਾ ਸੀ, ਜਿਹਨੇ ਚਟਾਨ ਦੀ ਚਟਾਨ ਉਹਨਾਂ ਵੱਲ ਸੁੱਟ ਦਿੱਤੀ ਸੀ, ਜਿਸ ਨੂੰ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੇ ਪੰਜਾ ਰੱਖ ਕੇ ਰੋਕਿਆ ਸੀ, ਠੀਕ ਹੈ। ਦੈਨ ਸੱਜਣ ਠੱਗ ਵਰਗੇ, ਤੁਹਾਡੇ ਰਾਕਸ਼ ਵਰਗੇ, ਮਲਿਕ ਭਾਗੋ ਵਰਗੇ ਜਿਹੜੇ ਲੋਕਾਂ ਦਾ ਖੂਨ ਚੂਸਦੇ ਸਨ, ਇਹਨਾਂ ਸਭ ਨੂੰ ਸਿੱਧੇ ਰਾਹੇ ਤੇ ਪਾਇਆ। ਕਲੀਅਰ ਹੈ ਬੇਟੇ? ਉਹਨਾਂ ਨੇ ਅਖੀਰਲਾ ਸਮਾਂ ਕਿੱਥੇ ਬਿਤਾਇਆ? ਕਰਤਾਰਪੁਰ, ਜੋ ਕਿ ਕਰਤਾਰਪੁਰ ਕਿੱਥੇ ਹੈ? ਪਾਕਿਸਤਾਨ ਵਿੱਚ। ਇੱਕ ਤਾਂ ਕਰਤਾਰਪੁਰ ਆਪਣੇ ਜਲੰਧਰ ਦੇ ਨੇੜੇ ਹੈ, ਉਹ ਨਹੀਂ, ਪਾਕਿਸਤਾਨ ਵਿੱਚ, ਜਿੱਥੇ ਉਹ ਕਰਤਾਰਪੁਰ ਵਿੱਚ ਕੀ ਕਰਦੇ ਸਨ, ਕਿਹੜਾ ਕਿੱਤਾ ਕਰਦੇ ਸਨ? ਖੇਤੀਬਾੜੀ। ਇਹ ਨੋਟ ਕਰੇ ਤਾਂ ਤੁਹਾਡੇ ਫਰੰਟ ਪੇਜ 'ਤੇ ਜਿਹੜਾ ਪੂਰੀ ਡਿਟੇਲ ਦਿੱਤੀ ਹੋਈ ਗੁਰੂ ਨਾਨਕ ਦੇਵ ਜੀ ਬਾਰੇ, ਖੇਤੀਬਾੜੀ ਦਾ ਕਿੱਤਾ ਉਹ ਕਿੱਥੇ ਕਰਦੇ ਸਨ? ਕਰਤਾਰਪੁਰ ਵਿਖੇ। ਜਦੋਂ ਉਹਨਾਂ ਨੇ ਵੇਹੀ ਨਦੀ ਵਿੱਚ ਪ੍ਰਵੇਸ਼ ਕੀਤਾ ਤਾਂ ਕਿੰਨੇ ਦਿਨਾਂ ਬਾਅਦ ਬਾਹਰ ਆਏ? ਕਿੰਨੇ ਦਿਨ ਅਲੋਪ ਰਹੇ? 3 ਦਿਨ। ਤੇ ਜਦੋਂ ਬਾਹਰ ਆਏ ਤਾਂ ਕੀ ਸੰਦੇਸ਼ ਮਿਲਿਆ ਰੱਬ ਵੱਲੋਂ? ਪਰਮਾਤਮਾ ਇੱਕ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਠੀਕ ਹੈ। ਇਹ ਉਪਦੇਸ਼ ਤਾਂ ਉਹਨਾਂ ਨੇ ਸਾਰੇ ਪਾਸੇ ਕੀ ਕੀਤਾ? ਪ੍ਰਚਾਰ ਕੀਤਾ। ਡਨ ਬੇਟੇ? ਇਹ ਸੀ ਗੁਰੂ ਨਾਨਕ ਦੇਵ ਜੀ ਨਾਲ ਦੇ ਜੀਵਨ ਨਾਲ ਸੰਬੰਧਿਤ ਕੁਛ ਕੁਸ਼ਚਨ। ਹੁਣ ਆਪਾਂ ਕਰੀਏ ਜਿਹੜੇ ਰਚਨਾਵਾਂ, ਸੋ ਕਿਉਂ ਮੰਦਾ ਆਖੀਏ ਰਚਨਾ ਨਾਲ ਰਿਲੇਟਡ ਨੇ। ਸੋ ਕਿਉਂ ਮੰਦਾ ਆਖੀਏ, ਰਚਨਾ ਤੋਂ ਹੀ ਪਤਾ ਚੱਲਦਾ ਹੈ ਮੰਦਾ ਦਾ ਮਤਲਬ ਮਾੜਾ, ਬੁਰਾ। ਕਿਸ ਨੂੰ ਮੰਦਾ ਕਹਿਣ ਤੋਂ ਵਰਚਿਆ? ਇਹ ਕਿਹੜੀ ਬਾਣੀ ਚੋਂ ਹੈ? ਚਲੋ ਹੁਣ ਇੱਥੇ ਜੇ ਆਸਾ ਦੀ ਵਾਰ ਦੀ ਗੱਲ ਕੀਤੀ ਹੈ, ਗੁਰੂ ਨਾਨਕ ਦੇਵ ਜੀ ਦੀਆਂ ਹੋਰ ਪ੍ਰਸਿੱਧ ਬਾਣੀਆਂ ਦੇ ਵੀ ਨਾਮ ਲਰਨ ਕਰ ਲਓ। ਜਪਜੀ ਸਾਹਿਬ, ਦੈਨ 12ਵਾਂ, 12 ਮਹੀਨਿਆਂ ਦਾ ਜ਼ਿਕਰ ਜਿਹੜਾ ਗੁਰੂ ਅਰਜਨ ਦੇਵ ਜੀ ਨੇ ਵੀ ਕੀਤਾ, ਗੁਰੂ ਨਾਨਕ ਦੇਵ ਜੀ ਨੇ ਵੀ। ਗੁਰੂ ਨਾਨਕ ਦੇਵ ਜੀ ਨੇ ਤੁਖਾਰੀ ਰਾਗ 'ਚ ਕੀਤਾ, ਗੁਰੂ ਅਰਜਨ ਦੇਵ ਜੀ ਨੇ ਮਾਝ ਰਾਗ ਵਿੱਚ, ਜਿਹੜਾ ਆਪਾਂ ਸੰਗਰਾਂਦ ਵਾਲੇ ਦਿਨ ਮਹੀਨਾ ਪੜ੍ਹਦੇ ਹਾਂ ਨਾ। ਸਿੱਧ ਗੋਸ਼ਟ, ਸਿੱਧ ਗੋਸ਼ਟ ਕਿਹੋ ਜਿਹਾ ਸਮਾਸੀ ਸ਼ਬਦ ਹੈ? ਆਪਾਂ ਆਲਰੇਡੀ ਪਹਿਲਾਂ ਵੀ ਡਿਸਕਸ ਕੀਤਾ। ਚਲੋ ਕੌਣ ਦੱਸੇਗਾ, ਸਿੱਧ ਗੋਸ਼ਟ ਕਿਹੋ ਜਿਹਾ ਸਮਾਸੀ ਸ਼ਬਦ ਹੈ? ਕੌਣ ਦੱਸੇਗਾ? ਜਦੋਂ ਇਹਦਾ ਕਿਸਮ ਨਾ ਪਤਾ ਚੱਲੇ ਤਾਂ ਇਹਦਾ ਸ਼ਬਦ ਸਮੂਹ ਬਣਾ ਕੇ ਦੇਖੋ, ਵਾਕੰਸ਼ਾ ਵਾਲਾ, ਕਿਉਂਕਿ ਇਹਦਾ ਕੀ ਬਣੇਗਾ? ਸਿੱਧਾ ਨਾਲ ਗੋਸ਼ਟ ਨਾਲ ਜਿੱਥੇ ਸੰਬੰਧਕ ਆ ਗਿਆ, ਕਿਉਂਕਿ 5 ਕਿਸਮਾਂ ਅਜਿਹੀਆਂ ਨੇ ਜਿਹਨਾਂ 'ਚ ਅਤੇ ਲੱਗਦਾ, ਦੁਹਰਾਓ ਵਾਲੀ, ਸਮਾਨ ਅਰਥਕ, ਭਿੰਨ ਭਿੰਨ ਅਰਥ, ਵਿਰੋਧੀ ਅਰਥ ਤੇ ਸਾਰਥਕ ਨਿਰਾਰਥਕ। ਇੱਕ ਵਾਕੰਸ਼ਾ ਵਾਲੀ, ਵਾਕੰਸ਼ਾ ਦਾ ਮਤਲਬ ਹੀ ਹੁੰਦਾ ਵਾਕ ਦਾ ਅੰਸ਼, ਤੇ ਜਦੋਂ ਚੀਜ਼ ਵਾਕ ਦਾ ਅੰਸ਼ ਬਣਦੀ ਤੇ ਉਦੋਂ ਸੰਬੰਧਕ ਹੀ ਲੱਗਣਾ, ਸੂਟੇਬਲ ਸੰਬੰਧਕ, ਦਾ ਦੇ ਦੀ, ਨੇ ਨੂੰ ਨਾਲ, ਬਿਨਾਂ, ਵਰਗੀ, ਜਿਵੇਂ ਭੇਡ ਚਾਲ ਦਾ ਬਣਾਵਾਂਗੇ, ਭੇਡਾਂ ਵਰਗੀ ਚਾਲ, ਠੀਕ ਹੈ। ਸੇਵਾ ਤੋਂ ਮੁਕਤ, ਸੇਵਾ ਮੁਕਤ ਤੋਂ ਵੀ ਲੱਗਦਾ ਹੈ। ਇੱਕ ਹੁੰਦੀ ਹੈ ਉਰਦੂ ਫਾਰਸੂ ਵਾਲੀ ਕਿਸਮ, ਉਹਦੇ ਵਿੱਚ ਸਿਰਫ ਦਾ ਤੇ ਦੀ ਲੱਗਣਾ, ਦੋ ਹੀ ਸੰਬੰਧਕ ਲੱਗਣੇ ਨੇ। ਪੁਲਿੰਗ ਹੋਏ ਤਾਂ ਦਾ, ਜਿਵੇਂ ਪੰਜਾਬ ਦਾ ਸ਼ੇਰ, ਸ਼ੇਰੇ ਪੰਜਾਬ, ਠੀਕ ਹੈ ਨਾ। ਉਲਟੇ ਕਿ ਦੋ ਜੋੜਨੀ ਚਿੰਨ੍ਹ, ਤੇ ਖਾਲਸੇ ਦੀ ਵਿਰਾਸਤ, ਵਿਰਾਸਤੇ ਖਾਲਸਾ, ਜਾਂ ਦੀ ਲੱਗਣਾ ਹੈ ਜਾਂ ਕੀ ਲੱਗਣਾ ਹੈ, ਜਾਂ ਕੀ ਲੱਗਣਾ ਬੇਟੇ, ਦਾ ਲੱਗਣਾ। ਪਰ ਸਿਰਫ ਇੱਕੋ ਹੀ ਕਿਸਮ ਹੈ ਜਿਹਦੇ ਵਿੱਚ ਮੈਕਸੀਮਮ ਸੰਬੰਧਕ ਯੂਜ਼ ਹੁੰਦੇ ਨੇ। ਕਿਹੜੀ ਕਿਸਮ? ਵਾਕੰਸ਼ਾ ਵਾਲੀ। ਵਾਕੰਸ਼ਾ ਦਾ ਮੀਨਿੰਗ ਹੀ ਕੀ ਹੈ? ਵਾਕ ਦਾ ਅੰਸ਼। ਹੁਣ ਸਿੱਧ ਗੋਸ਼ਟ ਕੀ ਹੋਇਆ? ਸਿੱਧਾ ਨਾਲ ਗੋਸ਼ਟ, ਸਿੱਧਾ ਨਾਲ ਚਰਚਾ ਹੋਈ ਸੀ ਗੁਰੂ ਨਾਨਕ ਦੇਵ ਜੀ ਦੀ। ਕਿਸ ਬਾਰੇ ਹੋਈ ਸੀ? ਫੋਕੇ ਕਰਮ ਕਾਂਡਾਂ ਬਾਰੇ, ਹੈ ਨਾ, ਭਰਮ ਭੁਲੇਖਿਆਂ ਬਾਰੇ, ਕਿ ਕਰਮ ਕਾਂਡ ਨਹੀਂ ਕਰਨੇ ਚਾਹੀਦੇ, ਕਿਉਂਕਿ ਸਾਡੀ ਗੁਰਬਾਣੀ ਕਹਿੰਦੀ ਕਿ ਕਰਮ ਕਾਂਡ ਕਿਉਂ ਕਰਨੇ, ਰੱਬ ਤੇ ਵਿਸ਼ਵਾਸ ਰੱਖੋ। ਹੁਣ ਆਪਾਂ ਗੱਲ ਕਰੀਏ ਸੋ ਕਿਉਂ ਮੰਦਾ ਆਖੀ ਰਚਨਾ, ਜੋ ਕਿ ਆਸਾ ਦੀ ਵਾਰ ਚੋਂ ਲਈ ਗਈ ਹੈ, ਜਿਸ ਵਿੱਚ ਗੁਰੂ ਸਾਹਿਬ ਨੇ, ਗੁਰੂ ਨਾਨਕ ਦੇਵ ਜੀ ਨੇ ਇਸਤਰੀ ਨੂੰ ਮੰਦਾ ਕਹਿਣ ਤੋਂ ਵਰਜਿਆ ਤੇ ਇਸਤਰੀ ਦੀ ਮਹਾਨਤਾ ਦੱਸੀ ਹੈ। ਹੁਣ ਇਸਤਰੀ ਦੀ ਕਿੰਨੀ ਮਹਾਨਤਾ ਹੈ ਤੁਸੀਂ ਆਪ ਹੀ ਸਮਝੋ, ਤੁਹਾਡੇ ਅੰਦਰ ਵੀ ਉਹ ਅੱਛੀ ਭਾਵਨਾ ਬਣੇਗੀ ਕਿ ਇਸਤਰੀ ਕਿਹੜੇ ਕਿਹੜੇ ਰੂਪ ਵਿੱਚ ਮਮਤਾ ਦੀ ਮੂਰਤ ਹੈ। ਭੈਣ ਦੇ ਰੂਪ ਵਿੱਚ ਹੈ, ਧੀ ਦੇ ਰੂਪ ਵਿੱਚ ਹੈ, ਮਾਂ ਦੇ ਰੂਪ ਵਿੱਚ, ਪ੍ਰੇਮਿਕਾ ਦੇ ਰੂਪ ਵਿੱਚ, ਠੀਕ ਹੈ। ਗੁਰਬਾਣੀ ਵਿੱਚ ਸ਼ਬਦ ਵਰਤਿਆ ਗੁਰੂ ਨਾਨਕ ਦੇਵ ਜੀ ਨੇ ਭੰਡ ਸ਼ਬਦ, ਕਿਹਦੇ ਲਈ? ਇਸਤਰੀ ਲਈ। ਭੰਡ ਜੰਮੀਏ, ਭੰਡ ਨਿੰਮੀਏ, ਭੰਡ ਮੰਗਣ ਵਿਆਹੋ। ਹੁਣ ਇੱਕ ਇੱਕ ਵਰਡ ਦਾ ਮੀਨਿੰਗ ਸਮਝੋ। ਮੰਗਣ ਸ਼ਬਦ ਦਾ ਅਰਥ ਆ ਜਾਂਦਾ ਕਿ ਮੰਗਣ ਸ਼ਬਦ ਦਾ ਅਰਥ ਲਿਖੋ, ਮਿਲਣਾ, ਮੰਗਣਾ,
मंग करनी जां कुड़माई। कुड़माई और मनुख का पहला रिश्ता इसरी नाल केड़ा निभदा कुड़माई का। जो कुड़माई होंगी है तो विआह का कारज होना है, तो फिर विआह के कारज तो बाद संतान पैदा होनी है, फिर सारिया समाजिक रिश्तेदारियां निभनिया। सब तो पहला मनुख का रिश्ता केड़ा है? जुड़दा है इसरी नाल कुड़माई, मंगनी का। मंगनी नूं कहिंदे कुड़माई, जिन्हों आप रोका करना कहिंदे ने कि आपसी अंडरस्टैंडिंग नाल दो जड़े रिश्ते आपस में जुड़ते हैं। ठीक है, जे इसरी ना होए तो केड़ी केड़ा राह रुक जाएगा? संसार दी उत्पत्ति का। जे इसरी नहीं होएगी, पर जिन्होंने लोगों को यह समझ नहीं आती है तो उन्होंने कितनी मूर्खता है कि जे पुत्रां दी लालसा ही करी जावांगे ते कुड़ियां नूं कुखां विच मार दांगे तां विआह किहदे नाल होणे है? ਵਿਆਹਾਂ ਲਈ ਕੀ ਚਾਹੀਦਾ? ਕੁੜੀ ਚਾਹੀਦੀ ਹੈ ਤੇ ਇਸਤਰੀ ਚਾਹੀਦੀ ਹੈ। ਤੇ ਜੇ ਵਿਆਹ ਨਹੀਂ ਹੋਣਗੇ ਇਸ ਨਾਲ ਤੇ ਵੰਸ਼ ਕਿੱਦਾਂ ਚੱਲਣੇ ਹੈ? ਸੰਸਾਰ ਕਿੱਦਾਂ ਵਿਕਾਸ ਕਰਨਾ ਹੈ? ਸੰਸਾਰ ਦੇ ਵਿਕਾਸ ਲਈ ਦੇਖੋ, ਅਸੀਂ ਸਭ ਜਾਣਦੇ ਹਾਂ ਕਿ ਪੁਰਾਣੇ ਝੜੀ ਜਾਂਦੇ ਸਾਡੇ ਮਹਾਂਪੁਰਖ, ਸਾਡੇ ਰਾਜੇ ਮਹਾਰਾਜੇ, ਸਾਡੇ ਦਾਦੇ ਪੜਦਾਦੇ ਸਭ ਇਸ ਸੰਸਾਰ ਵਿੱਚੋਂ ਆਪਣੀ ਵਾਰੀ ਅਨੁਸਾਰ ਕੂਚ ਕਰ ਗਏ ਤੇ ਨਵਿਆਂ ਨੇ ਜਗ੍ਹਾ ਲੈਣੀ। ਠੀਕ ਹੈ ਨਾ, ਇਹ ਸਾਰਾ ਕੁਛ ਨਿਭਾਉਣ ਲਈ ਕੌਣ ਹੈ? ਇਸਤਰੀ। ਸਾਰੇ ਰਿਸ਼ਤੇ, ਜਿਸ ਘਰ ਦੇ ਵਿੱਚ ਕੋਈ ਇਸਤਰੀ ਚਲੇ ਜਾਂਦੀ ਹੈ ਨਾ, ਉਸ ਘਰ ਦੇ ਵਿੱਚ ਕੀ ਹੋ ਜਾਂਦਾ? ਹਨੇਰ ਹੋ ਜਾਂਦਾ, ਸਾਰੇ ਰਿਸ਼ਤੇ ਖਤਮ ਹੋ ਜਾਂਦੇ ਨੇ। ਕੋਈ ਬੱਚਿਆਂ ਨੂੰ ਨਹੀਂ ਪੁੱਛਦਾ, ਕੋਈ ਘਰ ਦੀ ਮੈਨੇਜਮੈਂਟ ਨਹੀਂ ਰਹਿੰਦੀ ਘਰ ਵਿੱਚ ਬਿਲਕੁਲ ਨਾ। ਕੋਈ ਖਾਣਾ ਬਣਾਉਣਾ ਕਿਵੇਂ ਹੈ, ਘਰ ਨੂੰ ਸੰਭਾਲਣਾ ਕਿਵੇਂ ਹੈ, ਇਹ ਸਭ ਕੁਛ ਕਿਸੇ ਹਿੱਸੇ ਹੈ? ਤੁਸੀਂ ਦੇਖਦੇ ਹੀ ਹੋ ਆਪਣਾ ਆਪਣੇ ਮਦਰ ਨੂੰ ਕਿ ਉਹ ਕਿੱਦਾਂ ਬੱਚਿਆਂ ਨੂੰ ਪਾਲਣਾ ਵੀ ਹੈ, ਬੱਚਿਆਂ ਲਈ ਖਾਣਾ ਬਣਾਉਣਾ ਹੈ, ਘਰ ਨੂੰ ਸੰਭਾਲਣਾ ਹੈ। ਫਿਰ ਅੱਜ ਕੱਲ੍ਹ ਤਾਂ ਇਸਤਰੀ ਜਿਹੜੀ ਹੈ ਪੂਰਾ ਅੰਨ ਵੀ ਕਰ ਰਹੀ ਹੈ, ਠੀਕ ਹੈ, ਘਰ ਨੂੰ ਚਲਾਉਣ ਲਈ, ਘਰ ਦਾ ਨਿਰਵਾਹ ਅੱਛਾ ਚੱਲੇ, ਕਿੰਨੇ ਸਲੀਕੇ ਦੇ ਨਾਲ ਔਰਤ ਘਰ ਨੂੰ ਚਲਾਉਂਦੀ ਹੈ। ਇਸ ਕਰਕੇ ਹਮੇਸ਼ਾ ਸਾਡੇ ਅੰਦਰ ਕਿਹੜੀ ਭਾਵਨਾ ਬਣਨੀ ਚਾਹੀਦੀ ਹੈ? ਇਸਤਰੀ ਦੀ ਮਹਾਨਤਾ। ਜੇ ਇਸਤਰੀ ਨੂੰ ਕਦੇ ਮਾੜਾ ਨਾ ਬੋਲੋ, ਜਿਸ ਮਰਜ਼ੀ ਰੂਪ ਵਿੱਚ ਉਹ ਹੈ ਹੀ ਮਮਤਾ ਦੀ ਮੂਰਤ ਹੈ। ਉਸ ਦਾ ਕੀ ਦਰਜਾ ਹੈ ਦੁਨੀਆਂ ਵਿੱਚ, ਕਿਹੋ ਜਿਹਾ ਦਰਜਾ ਹੈ? ਨੀਵਾਂ, ਘਟਿਆ ਕਿ ਉੱਚਾ? ਮਹਾਨ, ਉੱਚਾ ਹੈ, ਮਹਾਨ ਦਰਜਾ ਹੈ। ਧਿਆਨ ਨਾਲ ਦੇਖੋ ਲਾਈਨਸ, ਭੰਡ ਜੰਮੀਏ, ਭੰਡ ਨਿੰਮੀਏ, ਭੰਡ ਮੰਗਣ ਵਿਆਹੋ, ਜਨਮਦਾਤੀ ਹੈ ਇਸਤਰੀ। ਨਿੰਮਦੀ ਮੀਨਸ, ਨਿੰਮੀਏ ਦਾ ਕੀ ਮਤਲਬ ਹੈ? ਇਸਤਰੀ ਤੋਂ ਹੀ ਪ੍ਰਾਣੀ ਦਾ ਸਰੀਰ ਬਣਦਾ ਹੈ, ਇਸਤਰੀ ਦੇ ਖੂਨ ਤੋਂ ਹੀ ਪ੍ਰਾਣੀ ਦਾ ਸਰੀਰ ਬਣਦਾ ਹੈ। ਹਾਂ, ਇਹ ਪਰਮਾਤਮਾ ਦੇ ਹੱਥ ਹੈ ਕਿ ਪਰਮਾਤਮਾ ਨੇ ਸਾਰੇ ਅੰਗ ਪੈਰ ਸਾਨੂੰ ਸਲਾਮਤ ਦਿੱਤੇ ਨੇ, ਪਰ ਪੈਦਾ ਕਰਨ ਵਾਲੀ ਕੌਣ ਹੈ? ਇਸਤਰੀ। ਇਸਤਰੀ ਅੱਗੇ ਕੀ ਹੈ? ਭੰਡ ਮੰਗਣ ਵਿਆਹੋ। ਮੰਗਣੀ ਕਿਹਦੇ ਨਾਲ ਹੁੰਦੀ? ਕੁੜਮਾਈ। ਵਿਆਹ ਕਿਹਦੇ ਨਾਲ ਹੁੰਦਾ? ਅਗਲੀ ਲਾਈਨ ਕੀ ਹੈ? ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹ। ਦੋਸਤੀ ਦਾ ਸੰਬੰਧ ਕਿਹਦੇ ਨਾਲ ਕਾਇਮ ਹੁੰਦਾ? ਇਸਤਰੀ ਨਾਲ। ਠੀਕ ਹੈ ਨਾ, ਪ੍ਰੇਮ ਦੀ ਝਲਕ ਮਿਲਦੀ ਹੈ ਨਾ ਪ੍ਰੇਮਿਕਾ ਦਾ, ਠੀਕ ਹੈ, ਫਿਰ ਉਹ ਪਤਨੀ ਦਾ ਰੂਪ ਧਾਰਨ ਕਰਦੀ ਹੈ। ਦੈਨ ਭੰਡੋ ਚੱਲੇ ਰਾਹੋ, ਇਸਤਰੀ ਨਾਲ ਹੀ ਸੰਸਾਰ ਦਾ ਵਿਕਾਸ ਦਾ ਰਾਹ ਖੁੱਲਦਾ, ਨਹੀਂ ਤਾਂ ਸੰਸਾਰ ਦਾ ਵਿਕਾਸ ਬੰਦ ਹੋ ਜਾਏ। ਨੈਕਸਟ, ਭੰਡ ਮੂਆ ਭੰਡ ਭਾਲੀਏ। ਜਦੋਂ ਕਿਸੇ ਦੀ ਇਸਤਰੀ ਮਰ ਜਾਂਦੀ ਨਾ, ਮੂਆ ਮੀਨਸ ਮਰ ਜਾਂਦੀ, ਤਾਂ ਇਨਸਾਨ ਨਾ ਦੂਸਰੀ ਇਸਤਰੀ ਦੀ ਭਾਲ ਕਰਦਾ, ਕਿਉਂਕਿ ਜ਼ਿੰਦਗੀ ਗੁਜ਼ਾਰਨੀ ਬੜੀ ਮੁਸ਼ਕਿਲ ਹੈ। ਦੂਸਰੇ ਸਾਥੀ ਦੀ ਭਾਲ ਕਰਦਾ ਕਿ ਇਸਤਰੀ ਤੋਂ ਬਿਨਾਂ ਤਾਂ ਘੋਰ ਹਨੇਰਾ ਹੈ ਘਰ ਵਿੱਚ। ਹਾਂ, ਵਿਚਾਰੀ ਇਸਤਰੀ ਦਾ ਜੇ ਕਿਤੇ ਪਤੀ ਚਲੇ ਜਾਏ, ਵਿਚਾਰੀ ਇਸਤਰੀ ਫਿਰ ਵੀ ਹੌਸਲੇ ਨਾਲ ਨਾ ਆਪਣੇ ਬੱਚਿਆਂ ਦੀ ਪਾਲਣਾ ਪੋਸ਼ਣਾ ਕਰਕੇ ਕਿਸੇ ਤਰ੍ਹਾਂ ਜ਼ਿੰਦਗੀ ਦਾ ਨਿਰਵਾਹ ਕਰਦੀ। ਪਰ ਜੇ ਕਿਸੇ ਇਨਸਾਨ ਦੀ ਚੱਲਦੇ ਹੋ ਤਾਂ ਵਿਚਾਰਾ ਅੰਦਰੋਂ ਬਿਲਕੁਲ ਟੁੱਟ ਜਾਂਦਾ ਕਿ ਬੱਚਿਆਂ ਦੀ ਦੇਖਭਾਲ ਕਿੰਨੇ ਕਰਨੀ ਹੈ, ਘਰ ਨੂੰ ਕਿੰਨੇ ਸੰਭਾਲਣਾ ਹੈ। ਫਿਰ ਉਹ ਕਿਹਦੀ ਭਾਲ ਕਰਦਾ ਹੈ? ਦੂਸਰੀ ਇਸਤਰੀ ਦੀ। ਭੰਡ ਹੋਵੇ ਬੰਧਾਨ। ਬੰਧਾਨ ਦਾ ਕੀ ਮੀਨਿੰਗ ਹੈ? ਸਾਰੇ ਰਿਸ਼ਤੇ, ਸਮਾਜਿਕ ਰਿਸ਼ਤੇਦਾਰੀਆਂ ਕਿਹਦੇ ਨਾਲ ਨਿਭਦੀਆਂ ਨੇ? ਇਸਤਰੀ ਨਾਲ। ਸੋ ਕਿਉਂ ਮੰਦਾ ਆਖੀਏ ਜੰਮੇ ਰਾਜਾਨ? ਫਿਰ ਅਜਿਹੀ ਇਸਤਰੀ ਨੂੰ ਜਿਹੜੀ ਇੰਨੀ ਗੁਣਾਂ ਨਾਲ ਭਰਪੂਰ ਹੈ, ਇੰਨਾ ਉੱਚਾ ਦਰਜਾ, ਫਿਰ ਗੁਰੂ ਨਾਨਕ ਦੇਵ ਜੀ ਨੇ ਕੀ ਆਵਾਜ਼ ਬੁਲੰਦ ਕੀਤੀ? ਅਜਿਹੀ ਇਸਤਰੀ ਨੂੰ ਮੰਦਾ ਕਿਉਂ ਬੋਲਿਆ ਜਾਏ ਜਿਹੜੀ ਕਿ ਰਾਜਿਆਂ ਮਹਾਰਾਜਿਆਂ ਦੀ ਜਨਨੀ ਹੈ? ਹੁਣ ਰਾਜਾਨ ਦਾ ਕੀ ਅਰਥ ਹੈ? ਜੇ ਕੁਸ਼ਚਨ ਆ ਜਾਂਦਾ, ਰਾਜਾਨ ਦਾ ਅਰਥ ਹੈ ਅਮੀਰ ਲੋਕ, ਗਰੀਬ ਲੋਕ, ਵੱਡੇ ਤੇ ਸ਼ਹਿਜ਼ਾਦੇ ਲੋਕ, ਵੱਡੇ ਤੇ ਸ਼ਹਿਜ਼ਾਦੇ ਲੋਕ, ਠੀਕ ਹੈ। ਰਾਜਿਆਂ ਮਹਾਰਾਜਿਆਂ ਦੀ ਜਨਨੀ ਹੋਈ ਹੈ ਇਸਤਰੀ। ਸੈਕਿੰਡ ਪੈਰੇ ਚ ਹੁਣ ਪਰਮਾਤਮਾ ਦੀ ਮਹਾਨਤਾ ਦੱਸੀ ਹੈ ਕਿ ਸਿਰਫ ਇਸਤਰੀ ਤੋਂ ਬਿਨਾਂ ਕੌਣ ਹੈ? ਪਰਮਾਤਮਾ। ਇਹਦਾ ਮਤਲਬ ਇਸਤਰੀ ਦਾ ਦਰਜਾ ਪਰਮਾਤਮਾ ਤੋਂ ਬਾਅਦ ਹੈ। ਪਰਮਾਤਮਾ ਦਾ ਰੂਪ ਹੀ ਮੰਨਦੇ ਹਾਂ ਆਪਾਂ,
ਕੀ ਕਹਿੰਦੇ ਆ, ਮਮਤਾ ਦੀ ਮੂਰਤ ਮਾਂ ਸਾਡੀ ਕੀ ਹੈ, ਰੱਬ ਦਾ ਰੂਪ ਹੈ, ਇਹੀ ਕਹਿੰਦੇ ਆ ਨਾ। ਕਹਿੰਦਾ ਭੰਡੋ ਹੀ ਭੰਡ ਉਪਜੇ, ਭੰਡੇ ਬਾਜ ਨਾ ਕੋਏ। ਬਾਜ ਦਾ ਅਰਥ ਹੁੰਦਾ ਦੱਸੋ ਕੀ ਹੈ, ਬਾਜ ਮੀਨਸ ਬਿਨਾ, ਬਾਜ ਦਾ ਕੀ ਜ਼ਿਕਰ ਹੈ, ਬਿਨਾ। ਕਹਿੰਦਾ ਇਸਤਰੀ ਤੋਂ ਹੀ ਇਸਤਰੀ ਪੈਦਾ ਹੁੰਦੀ ਹੈ, ਭੰਡੋ ਹੀ ਭੰਡ ਉਪਜੇ, ਉਪਜੇ ਵੀ ਇਸਤਰੀ ਇਸਤਰੀ ਨੂੰ ਪੈਦਾ ਕਰਦੀ। ਜੇ ਇਸਤਰੀ ਇਸਤਰੀ ਨੂੰ ਪੈਦਾ ਨਹੀਂ ਕਰੇਗੀ ਤਾਂ ਫਿਰ ਕੁੜੀਆਂ ਦੀ ਘਾਟ ਹੋ ਜਾਏਗੀ, ਤਾਂ ਸੰਸਾਰ ਵਿਕਾਸ ਨਹੀਂ ਕਰ ਸਕਦਾ। ਇਹ ਲੋਕਾਂ ਨੂੰ, ਅਨਪੜ੍ਹ ਲੋਕਾਂ ਨੂੰ ਸਮਝ ਨਹੀਂ ਆਉਂਦੀ, ਜਿਹੜੇ ਕਿ ਕੁੱਖਾਂ ਵਿੱਚ ਹੀ ਧੀਆਂ ਨੂੰ ਮਾਰ ਦਿੰਦੇ ਨੇ। ਠੀਕ ਹੈ, ਕਿਹਦੀ ਲਾਲਸਾ, ਪੁੱਤਰ ਦੀ ਲਾਲਸਾ। ਪਰ ਇਸਤਰੀ ਹੀ ਇਸਤਰੀ ਨੂੰ ਪੈਦਾ ਕਰਦੀ ਹੈ, ਇਸਤਰੀ ਤੋਂ ਬਿਨਾਂ ਕੋਈ ਨਹੀਂ ਪੈਦਾ ਕਰਨ ਵਾਲਾ, ਬਾਅਦ ਕੋਈ ਨਹੀਂ। ਸਿਰਫ ਅਗਲੀ ਲਾਈਨ ਦੇਖੋ, ਨਾਨਕ ਭੰਡੇ ਬਾਰਾ ਇੱਕੋ ਸੱਚਾ ਸੋਏ। ਸਿਰਫ ਇਸਤਰੀ ਤੋਂ ਬਿਨਾਂ ਕੌਣ ਹੈ, ਪਰਮਾਤਮਾ ਸੱਚਾ ਸੋਏ। ਸੱਚਾ ਸੋਏ ਦਾ ਮਤਲਬ ਪਰਮਾਤਮਾ, ਉਹ ਇੱਕ ਸੱਚਾ ਪਰਮਾਤਮਾ ਹੈ ਜਿਸਦੀ ਜੋਤ ਤੋਂ ਅਸੀਂ ਸਾਰੇ ਹੀ ਪੈਦਾ ਹੋਏ ਹਾਂ, ਏਕ ਨੂਰ ਤੋਂ ਪੈਦਾ ਹੋਏ ਹਾਂ। ਠੀਕ ਹੈ, ਅਗਲੀਆਂ ਲਾਈਨ, ਜਿਤਮੁਖ ਸਦਾ ਸਲਾਈਏ ਭਾਗਾਂ ਰੱਤੀ ਚਾਰ। ਕਿਹੜੇ ਲੋਕ ਭਾਗਾਂ ਵਾਲੇ ਹਨ, ਜੋ ਰੱਬ ਦੀ ਸਿਫਤ ਸਲਾਹ ਕਰਦੇ ਨੇ। ਮੁੱਖ ਸਲਾਹੀਏ, ਸਲਾਹੀਏ ਦਾ ਮੀਨਿੰਗ ਜੇ ਆ ਗਿਆ ਤਾਂ ਕੀ ਲਿਖੋਗੇ, ਵਡਿਆਈ, ਸਿਫਤ ਕਰਨੀ। ਕਿਹਦੀ ਸਿਫਤ ਸਲਾਹ ਕਰਨੀ ਹੈ, ਪਰਮਾਤਮਾ ਦੀ। ਉਹ ਕਿਹੜੇ ਲੋਕ ਕਰਦੇ ਨੇ, ਜਿਹੜੇ ਕਿ ਵੱਡੇ ਭਾਗਾਂ ਵਾਲੇ ਨੇ, ਜਿਹਨਾਂ ਦੇ ਮੱਥੇ ਤੇ ਭਾਗਾਂ ਦੀ ਕੀ ਲਿਖਦੀ ਚਮਕਦੀ ਹੈ, ਭਾਗਾਂ ਦੀ ਮਣੀ ਚਮਕਦੀ ਹੈ। ਭਾਗਾਂ ਰੱਤੀ ਚਾਰ, ਰੱਤੀ ਚਾਰ ਦਾ ਮਤਲਬ ਮਣੀ ਚਮਕਦੀ ਹੈ, ਜਿਹੜੇ ਕਿਸਮਤ ਵਾਲੇ ਨੇ। ਲਾਸਟ ਲਾਈਨ, ਨਾਨਕ ਤੇ ਮੁੱਖ ਉਜਲੇ ਤੇ ਸੱਚੇ ਦਰਬਾਰ। ਕਿਹਨਾਂ ਦੇ ਮੁੱਖ ਉਜਲੇ ਹੁੰਦੇ ਨੇ ਦਰਬਾਰ ਵਿੱਚ, ਰੱਬ ਦੀ ਦਰਗਾਹ 'ਚ, ਜਿਹੜੇ ਪਰਮਾਤਮਾ ਦੀ ਸਿਫਤ ਕਰਦੇ। ਉਜਲੇ ਦਾ ਕੀ ਮਤਲਬ ਹੁੰਦਾ, ਉਜਲੇ ਮੀਨਸ ਇੱਥੇ ਮੁੱਖ, ਕਿਹੜੇ ਚਿਹਰੇ ਮਾਣਯੋਗ, ਮਾਣ ਪ੍ਰਾਪਤ ਕਰਦੇ ਨੇ, ਸਿਫਤ ਪ੍ਰਾਪਤ ਕਰਦੇ ਨੇ, ਜਿਹੜੇ ਕਿ ਰੱਬ ਦੀ ਸਿਫਤ ਕਰਦੇ ਨੇ, ਉਹ ਰੱਬ ਦੀ ਦਰਗਾਹ ਵਿੱਚ ਪ੍ਰਵਾਨ ਹੁੰਦੇ ਹਨ। ਉਹਨਾਂ ਨੂੰ ਕੀ ਮਿਲਦਾ ਹੈ, ਮਾਣ ਇੱਜ਼ਤ ਮਿਲਦਾ ਹੈ। ਡਨ, ਇਹ ਰਚਨਾ ਕੰਪਲੀਟ। ਹੁਣ ਆਪਾਂ ਗੱਲ ਕਰੀਏ ਘਰ ਦਾ ਪਿਆਰ। ਇੱਕ ਰਚਨਾ ਕਰਨੀ ਹੈ, ਇੱਕ ਵਾਰਤਕ ਲਈ। ਠੀਕ ਹੈ, ਇੱਕ ਕੱਲ੍ਹ ਕਰਾਂਗੇ, ਫਿਰ ਕੱਲ੍ਹ ਤੱਕ ਆਪਣੇ ਚਾਰੇ ਚੈਪਟਰ ਕੰਪਲੀਟ ਹੋ ਜਾਣਗੇ। ਫਿਰ ਆਪਾਂ ਕਰਾਂਗੇ ਗੱਗਾ ਤੇ ਘੱਗਾ ਭਾਗ ਮੁਹਾਵਰੇ। ਜਿਹੜਾ ਸੈਕਿੰਡ ਰਿਵੀਜ਼ਨ ਟੈਸਟ ਹੈ, ਸੈਕਿੰਡ ਰਿਵੀਜ਼ਨ ਟੈਸਟ 'ਚ ਅਣਡਿੱਠਾ ਵਾਰਤਕ ਪੈਰਾ ਆਉਣਾ, ਫਸਟ ਰਿਵੀਜ਼ਨ 'ਚ ਅਣਡਿੱਠੀ ਕਾਵ ਟੁਕੜੀ ਸੀ। ਠੀਕ ਹੈ, ਉੱਥੇ ਕੱਕਾ ਤੇ ਖੱਕਾ ਭਾਗ ਮੁਹਾਵਰੇ ਸਨ, ਹੁਣ ਕਿਹੜੇ ਹੈ, ਗੱਗਾ ਤੇ ਘੱਗਾ ਭਾਗ ਤੇ ਸਮਾਸੀ ਸ਼ਬਦ। ਘਰ ਦਾ ਪਿਆਰ, ਬਹੁ ਅਰਥਕ ਸ਼ਬਦ ਆ ਵੀ ਜਾਣ ਤਾਂ ਕੋਈ ਗੱਲ ਨਹੀਂ, ਕੀਤੇ ਹੋਏ ਹੈ। ਹੁਣ ਘਰ ਦਾ ਪਿਆਰ ਲੇਖ ਕਰੀਏ, ਧਿਆਨ ਨਾਲ ਸੁਣਿਓ ਬੇਟੇ, ਪੈਰਾ ਵਾਈਜ਼ ਨਾਲ ਨਾਲ, ਫਿਰ ਵਨ ਮਾਰਕ ਕੁਸ਼ਚਨ, ਫਿਰ ਇੱਕ ਵਾਰੀ ਫਿਰ ਰਿਵਾਈਜ਼ ਕਰਾ ਦੂੰਗੀ ਸਾਰੇ। ਪ੍ਰਿੰਸੀਪਲ ਤੇਜਾ ਸਿੰਘ ਦਾ ਲਿਖਿਆ ਹੋਇਆ, ਪਿਤਾ ਦਾ ਨਾਮ ਹੈ, ਪ੍ਰਿੰਸੀਪਲ ਤੇਜਾ ਸਿੰਘ ਦੇ ਪਿਤਾ ਦਾ ਨਾਮ ਲਿਖ ਲਓ ਪਹਿਲੇ, ਭੁਲਾਕਰ ਸਿੰਘ। ਮਾਤਾ ਦਾ ਨਾਮ ਸੁਰਸਤੀ। ਪਿੰਡ ਹੈ ਅਡਿਆਲਾ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਰਾਵਲ ਪਿੰਡੀ ਹੈ, ਜਿੱਥੇ ਕਿ ਅਡਿਆਲਾ ਪਿੰਡ ਵਿੱਚ ਉਹਨਾਂ ਨੇ ਮੁੱਢਲੀ ਵਿੱਦਿਆ ਪ੍ਰਾਪਤ ਕੀਤੀ ਹੈ। ਦੁਬਾਰਾ ਸੁਣ ਲਓ ਇੱਕ ਵਾਰੀ, ਜਨਮ 1894 ਵਿੱਚ, 1894। ਠੀਕ ਹੈ, ਅਡਿਆਲਾ ਪਿੰਡ, ਜਨਮ ਸਥਾਨ ਹੈ ਕਿੱਸਾ ਪ੍ਰਿੰਸੀਪਲ ਤੇਜਾ, ਇਸ ਤਰ੍ਹਾਂ ਵੀ ਆ ਸਕਦਾ ਹੈ। ਅਡਿਆਲਾ ਪਿੰਡ ਕਿੱਸਾ ਹੈ, ਪ੍ਰਿੰਸੀਪਲ ਤੇਜਾ ਸਿੰਘ, ਗੁਰਬਖਸ਼ ਸਿੰਘ, ਪ੍ਰੀਤਲੜੀ, ਬਲਬੀਰ ਸਿੰਘ, ਸੁਜਾਨ ਸਿੰਘ। ਕਿੱਸਾ ਹੈ ਪ੍ਰਿੰਸੀਪਲ ਤੇਜਾ ਸਿੰਘ। ਸੁਜਾਨ ਸਿੰਘ ਦੀ ਕਿਹੜੀ ਰਚਨਾ ਤੁਸੀਂ ਪੜ੍ਹੀ ਹੈ, ਯੈਸ, ਤੇ ਡਾਕਟਰ ਹਰਚਰਨ ਸਿੰਘ ਦੀ ਜ਼ਫਰਨਾਮਾ, ਉਹ ਕਿਹਦੇ ਕਿਹੜੀ ਪੁਸਤਕ 'ਚ ਹੈ, ਵਨਗੀ, ਓਨਲੀ ਵਨਗੀ। ਕਹਾਣੀ ਤੇ ਜੀਵਨੀ ਕਿਹੜੀ ਪੁਸਤਕ 'ਚ ਹੈ, ਵਨਗੀ। ਦੋ ਪੁਸਤਕਾਂ ਦੇ ਨਾਮ ਨੇ, ਸਾਹਿਤ ਮਾਲਾ ਤੇ ਵਨਗੀ। ਠੀਕ ਹੈ, ਕਿੱਥੇ ਹੋਇਆ, ਪਾਕਿਸਤਾਨ ਬੇਟੇ, ਪਾਕਿਸਤਾਨ। ਜੇ ਉੱਥੇ ਲਿਖਿਆ ਹੋਏਗਾ ਪਾਕਿਸਤਾਨ, ਠੀਕ ਹੈ, ਅੰਮ੍ਰਿਤਸਰ, ਬਾਬਾ ਬਕਾਲੇ, ਕੋਈ ਵੀ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਰੈਲੇਵੈਂਟ ਆਪਸ਼ਨ ਕੀ ਹੈ। ਜੇ ਸਿੰਪਲ ਪਾਕਿਸਤਾਨ ਤਾਂ ਪਾਕਿਸਤਾਨ ਉਸਦੀ ਜਨਮ ਭੂਮੀ ਹੈ, ਪਰ ਉਹਦੇ ਵਿੱਚ ਪਿੰਡ ਕਿਹੜਾ, ਪਿੰਡ ਜੇ ਅਲੱਗ ਅਲੱਗ ਲਿਖੇ ਹੋਣ, ਪਿੰਡਾਂ ਵਿੱਚ ਵੀ ਆ ਸਕਦਾ। ਅਡਿਆਲਾ ਪਿੰਡ ਹੈ, ਉਹ ਕਿਹਦੇ ਵਿੱਚ ਹੈ, ਰਾਵਲ ਪਿੰਡੀ ਵਿੱਚ। ਨੈਕਸਟ, ਮਾਤਾ ਦਾ ਨਾਮ ਸੁਰਸਤੀ, ਪਿਤਾ ਦਾ ਨਾਮ ਭੁਲਾਕਰ। ਮੁੱਢਲੀ ਵਿੱਦਿਆ ਪਿੰਡ ਵਿੱਚ ਹੀ ਹਾਸਲ ਕੀਤੀ ਹੈ, ਫਿਰ ਮੈਟ੍ਰਿਕ ਪਾਸ ਕੀਤੀ ਹੈ, ਮੈਟ੍ਰਿਕ ਰਾਵਲ ਪਿੰਡੀ ਆ ਕੇ ਪਾਸ ਕੀਤੀ, ਸੋਰੀ, ਰਾਵਲ ਪਿੰਡੀ ਤੋਂ ਉਹਨਾਂ ਨੇ
मिडल तक की विद्या प्राप्त की, मैट्रिक पास की खालसा कॉलेज अमृतसर तो। उस तो बाद उन्होंने 1917 खालसा कॉलेज अमृतसर तो ही MA अंग्रेजी, हर तरह की भाषा आती उन्होंने महारत कि अंग्रेजी च भी, हिंदी च भी, पंजाबी च भी। उस तो बाद प्रिंसीपल भी नियुक्त होया है बंबई के, खालसा कॉलेज बंबई के प्रिंसीपल रहे हैं। उन्होंने बहुत सारिया रचनावान रचिया ने, नवीं सोचा, घर का प्यार, साहित्य दर्शन, सह सुभा, उन्होंने एक स्वय जीवनी है जी बहुत ज़्यादा प्रसिद्ध हुई है, RC। ये नोट करने वाली चीज़ है, RC उन्होंने स्वय जीवनी है। हुण आपां गल करिए लैसन नाल रिलेटेड, घर का प्यार, घर इट्टां जां वट्टियां दे पैरे वाइज समझना, इट्टां जां वट्टियां दे बने हुए कोठे नूं नहीं कहिंदे, घर उह थां है जिथे मनुख दीआं सदरां इच्छावां पलदीआं ने, जिथे बालपन विच किहदा लाड़ प्यार मिलिया हुंदा है, भैण भरावां दा, जिथे सारी जवानी गा के दुबारा घर वापस आउण नूं उह जगह है, दिल करदा है, जिथे बुढ़ापे दे विच सारे झमेलियां तों दूर हट के वेल दा समां बतीत करन दा आराम मिलदा है। ਇਹ ਉਹ ਥਾਂ ਹੈ ਜਿੱਥੇ ਮਨੁੱਖ ਦਾ ਆਚਰਣ ਬਣਦਾ ਹੈ, ਇਹ ਉਹ ਸਾਂਚਾ ਹੈ ਜਿੱਥੇ ਮਨੁੱਖ ਦੀਆਂ ਰੁਚੀਆਂ ਤੇ ਸੁਭਾਅ ਬਣਦੇ ਹਨ। ਫਿਰ ਇੱਕ ਬਿਰਧ ਬੀਬੀ ਦਾ ਇਗਜ਼ਾਮਪਲ ਦਿੱਤਾ ਇਸ ਵਾਰਤਕ ਲੇਖ 'ਚ ਆਇਆ ਕਿ ਇੱਕ ਬਿਰਧ ਬੀਬੀ, ਦੋ ਪੱਖ ਉਹਨਾਂ ਦੇ ਨਜ਼ਰ ਆਏ, ਇੱਕ ਪਾਸੇ ਉਹ ਨੇਕੀ ਅਤੇ ਪਰਉਪਕਾਰ ਦੀ ਮੂਰਤ ਨੇ, ਪੁਤਲੀ ਨੇ, ਪਰ ਦੂਜੇ ਪਾਸੇ ਉਹਨਾਂ ਦਾ ਸੁਭਾਅ ਖਰਵਾ, ਪ੍ਰਖਤ ਬੋਲਦੇ ਨੇ, ਪਰ ਉਹਨਾਂ ਦੀ ਰੁਟੀਨ ਕੀ ਹੈ, ਸਵੇਰੇ ਬਿਨਾ ਨਾਗਾ ਨਿਤ ਨੇਮ। ਹੁਣ ਨਿਤ ਨੇਮ ਕਿਸ ਕਿਸਮ ਦਾ ਸਮਾਸੀ ਹੈ, ਹੁਣ ਜੇ ਇਹਦੇ ਵਿੱਚ ਜੋੜਨੀ ਚਿੰਨ ਲੱਗਿਆ ਤਾਂ ਨਿਤ ਨੇਮ, ਹੁਣ ਦੱਸੋ ਵਾਕੰਸ਼ਾ ਵਾਲਾ ਨਿਤ ਦਾ ਨੇਮ, ਨਿਤ ਮੀਨਸ ਰੋਜ਼ ਦੀ ਰੁਟੀਨ, ਨੇਮ ਮੀਨਸ ਹੁੰਦਾ ਨਿਯਮ, ਰੋਜ਼ ਦਾ ਉਹਨਾਂ ਦਾ ਨੇਮ ਕੀ ਹੈ, ਰੁਟੀਨ ਕੀ ਹੈ, ਇਹ ਵੀ ਕਿਹੜੀ ਕਿਸਮ ਹੈ ਬੇਟੇ, ਸਵੇਰੇ ਸ਼ਾਮ। ਹੁਣ ਸਵੇਰੇ ਸ਼ਾਮ ਕਿਹੜੀ ਕਿਸਮ ਹੈ, ਵਿਰੋਧਾਰਥਕ। ਇਸੇ ਲੈਸਨ ਚ ਕਿੰਨੇ ਸਮਾਸੀ ਸ਼ਬਦ, ਤੁਹਾਨੂੰ ਸਮਾਸੀ ਸ਼ਬਦ ਦਾ ਟੋਪਿਕ ਤਾਂ ਇੱਦਾਂ ਹੀ ਰਿਵਾਈਜ਼ ਹੋ ਜਾਂਦਾ, ਸਵੇਰੇ ਸ਼ਾਮ ਵਿਰੋਧਾਰਥਕ। ਸਵੇਰੇ ਸ਼ਾਮ ਕਿੱਥੇ ਜਾਂਦੇ ਨੇ, ਗੁਰਦੁਆਰੇ ਜਾਂਦੇ। ਵਨ ਮਾ ਕੁਸ਼ਚਨ ਨੋਟ ਕਰ ਲਓ, ਬਿਰਧ ਬੀਬੀ ਜੀ ਸਵੇਰੇ ਸ਼ਾਮ ਕਿੱਥੇ ਜਾਂਦੇ, ਨੇ ਗੁਰਦੁਆਰੇ, ਕਿਉਂ ਜੀ, ਉਹ ਕਾਹਦੀ ਪੁਤਲੀ ਨੇ, ਉਹ ਨੇਕੀ ਤੇ ਪਰਉਪਕਾਰ ਦੀ, ਪਰਉਪਕਾਰ ਮੀਨਸ ਦੂਜਿਆਂ ਤੇ ਉਪਕਾਰ ਨਾ, ਉਪਕਾਰ ਦੀ, ਕਿਸੇ ਦੇ ਦੁੱਖ ਨੂੰ ਦੇਖ ਕੇ ਉਹ ਸਹਿਣ ਨਹੀਂ ਕਰ ਸਕਦੇ, ਪਰ ਬੱਚਿਆਂ ਨਾਲ ਬੱਚੇ ਵੀ ਹੋ ਜਾਂਦੇ ਨੇ, ਉਹਨਾਂ ਦਾ ਮਨ ਕੀ ਹੈ, ਬੜਾ ਕੋਮਲ ਹੈ, ਚੱਪੇ ਚੱਪੇ ਤੇ ਛੇਤੀ ਪਸੀਜ ਜਾਂਦੇ ਨੇ। ਹੁਣ ਚੱਪੇ ਚੱਪੇ ਕਿਹੜੀ ਕਿਸਮ ਦਾ, ਦੁਹਰਾਓ ਵਾਲਾ, ਠੀਕ ਹੈ, ਹੁਣ ਕਿੰਨੀਆਂ ਕਿਸਮਾਂ ਆਪਾਂ ਰਿਵਾਈਜ਼ ਕਰ ਲਈਆਂ, ਚੱਪੇ ਚੱਪੇ ਤੇ ਕਿਹੜਾ ਹੈ, ਦੁਹਰਾਓ ਵਾਲਾ, ਬੱਚਿਆਂ ਨੂੰ ਦੇਖ ਕੇ ਬੱਚੇ ਬਣ ਜਾਂਦੇ, ਪਰ ਸੁਭਾਅ ਬਹੁਤ ਹੀ ਖਰਵਾ, ਖਰਵਾ ਦਾ ਓਪੋਜ਼ਿਟ ਕੀ ਹੁੰਦਾ, ਮੁਲਾਇਮ, ਸੋਫਟ, ਠੀਕ ਹੈ, ਤੇ ਖਰਵਾ ਮੀਨਸ ਕਠੋਰ। ਇੱਕ ਪਾਸੇ ਕਹਿੰਦੇ ਆਪਾਂ ਕਿ ਉਹ ਨੇਕੀ ਤੇ ਉਪਕਾਰ ਦੀ ਪੁਤਲੀ ਹੈ, ਪਰ ਦੂਜੇ ਪਾਸੇ ਕਹਿੰਦੇ ਆ ਸੁਭਾਅ ਕੀ ਹੈ, ਉਹ ਕਿਉਂ, ਕਿਉਂਕਿ ਜਦੋਂ ਗੁੱਸੇ ਵਿੱਚ ਕਹਿੰਦੇ ਆਉਂਦੇ ਆ ਨਾ, ਤਾਂ ਆਪਣੇ ਆਪ ਤੋਂ ਬਾਹਰੇ ਹੋ ਜਾਂਦੇ, ਹਰ ਦੇਖ ਮਾਲੂਮ ਹੁੰਦਾ, ਤਰਸ ਆ ਜਾਂਦਾ ਉਹਨਾਂ ਤੇ ਕਿ ਇਹਨਾਂ ਨੂੰ ਜਿਵੇਂ ਘਰ ਦਾ ਪਿਆਰ ਨਹੀਂ ਮਿਲਿਆ, ਕਿਉਂ ਨਹੀਂ ਮਿਲਿਆ, ਧਿਆਨ ਨਾਲ ਸੁਣਿਓ, ਕਿਉਂਕਿ ਪਤੀ ਜਵਾਨੀ ਵਿੱਚ ਹੀ ਸਾਥ ਛੱਡ ਗਿਆ, ਬਿਰਧ ਬੀਬੀ ਦਾ ਪਤੀ ਜਵਾਨੀ ਵਿੱਚ ਹੀ ਸਾਥ ਛੱਡ ਗਿਆ ਸੀ, ਝੋਲੀ ਕਿਤੇ ਤੋਂ ਖਾਲੀ ਸੀ, ਬੱਚਿਆਂ ਤੋਂ, ਪੁੱਤਰਾਂ ਧੀਆਂ ਤੋਂ ਖਾਲੀ ਸੀ, ਇਸ ਕਰਕੇ ਨਿੱਕੀਆਂ ਨਿੱਕੀਆਂ ਬਾਹਾਂ ਵਿੱਚ, ਗਲ ਵਿੱਚ ਪਾ ਕੇ ਕਿਸੇ ਨੇ ਨਹੀਂ ਸੀ ਆਖਿਆ ਬੀ ਜੀ ਓ ਮੈਂ ਕਿੱਡਾ ਸੋਹਣਾ ਵਾਂ। ਬੀ ਜੀ ਓ ਮੀਨਸ ਪੁਰਾਣੇ ਸਮੇਂ ਵਿੱਚ ਆਪਣੀ ਮਾਂ ਨੂੰ ਬੀਜੀ ਵੀ ਕਹਿੰਦੇ ਸੀ, ਬੇਬੇ ਵੀ ਕਹਿੰਦੇ, ਠੀਕ ਹੈ, ਅੰਮਾ ਵੀ ਕਹਿੰਦੇ ਸੀ, ਕਹਿੰਦੇ ਕੋਈ ਇਹ ਜਿਹਾ ਮੌਕਾ ਹੀ ਨਹੀਂ ਮਿਲਿਆ, ਇਸ ਕਰਕੇ ਸੁਭਾਅ ਕੀ ਹੈ, ਕਰਵਾ ਓਦਾਂ ਕੀ ਨੇ, ਉਹ ਨੇਕੀ ਤੇ ਉਪਕਾਰ ਦੀ। ਇਹ ਬਿਰਧ ਬੀਬੀ ਦਾ ਹਵਾਲਾ ਦਿੱਤਾ ਹੈ, ਉਦਾਹਰਣ ਦਿੱਤੀ ਹੈ ਇਸ ਲੇਖ ਵਿੱਚ। ਨੈਕਸਟ ਪੈਰਾ ਕੀ ਕਹਿੰਦਾ ਹੈ ਲੇਖਕ, ਲੇਖਕ ਆਪ ਇਸ ਲੇਖ ਵਿੱਚ ਇਨਵੋਲਵ ਹੈ, ਕਿਹੜੇ ਲੇਖ ਵਿੱਚ, ਘਰ ਦਾ ਪਿਆਰ, ਲੇਖਕ ਨੇ ਆਪਣੇ ਤਜਰਬੇ ਸਾਂਝੇ ਕੀਤੇ ਨੇ, ਕਹਿੰਦਾ ਮੈਂ ਕਈ ਵੱਡੇ ਵੱਡੇ ਕਥੱਕੜ ਦੇਖੇ ਹਨ, ਕਥਾ ਕਰਨ ਵਾਲੇ, ਕਥਾ ਵਾਚਕ ਜਿਹੜੇ ਨੇ, ਕਥੱਕੜ ਕਿਹਾ ਉਹਨਾਂ ਨੂੰ ਸ਼ਬਦ, ਕਥੱਕੜ ਸ਼ਬਦ ਕਿੰਨਾ ਲਈ ਆਇਆ, ਜੇ ਵਨ ਮਾ ਕੁਸ਼ਚਨ ਆਏ, ਕਹਾਣੀਆਂ ਸੁਣਾਉਣ ਵਾਲੇ, ਕਥਾ ਕਰਨ ਵਾਲੇ, ਵਿਚਾਰਾਂ ਕਰਨ ਵਾਲੇ, ਕਥਾ ਕਰਨ ਵਾਲੇ, ਕਥੱਕੜ ਤੋਂ ਹੀ ਸਮਝ ਆ ਜਾਏਗਾ, ਜਿਵੇਂ ਗਲਾਦੜ ਸ਼ਬਦ ਕਿਹਦੇ ਲਈ ਹੁੰਦਾ, ਗੱਲਾਂ ਕਰਨ, ਉਸੇ ਤਰ੍ਹਾਂ ਕਥਾ ਕਰਨ ਵਾਲੇ ਲਈ ਕਿਹੜਾ ਸ਼ਬਦ ਆਇਆ, ਕਥੱਕੜ।
ਕਹਿੰਦਾ ਜੋ ਕਿ ਬਾਹਰ ਪੰਡਾਲਾਂ ਦੇ ਵਿੱਚ ਵੱਡੇ ਵੱਡੇ ਪੰਡਾਲ ਸਜੇ ਹੋਏ ਨੇ ਕਥਾ ਕਰਦਿਆਂ ਵਿਖਿਆਨ ਕਰਦਿਆਂ ਲੋਕਾਂ ਨੂੰ ਬੜੀ ਸਿਆਣਪ ਤੇ ਵਿਦਿਆ ਦੇ ਚਮਤਕਾਰ ਦੱਸ ਕੇ ਹੈਰਾਨ ਕਰ ਦਿੰਦੇ ਨੇ। ਕੌਣ? ਕਥੱਕੜ। ਕਿੱਦਾਂ ਹੈਰਾਨ ਕਰ ਦਿੰਦੇ ਨੇ? ਕਥਾਵਾਂ ਸੁਣਾ ਕੇ, ਬੜੇ ਵਿਖਿਆਨ ਕਰਕੇ, ਠੀਕ ਹੈ, ਵਿਦਿਆ ਦੇ ਚਮਤਕਾਰ ਦੱਸ ਕੇ। ਪਰ ਜੇ ਕੋਈ ਦੁਖੀਆ ਜਾਂ ਲੋੜਵੰਦ ਉਹਨਾਂ ਦੇ ਦਰ ਤੇ ਆ ਜਾਵੇ ਤਾਂ 4 ਘੰਟੇ ਉਹਨਾਂ ਨੂੰ ਇਹਨਾਂ ਨਾਲ ਮੁਲਾਕਾਤ ਲਈ ਉਡੀਕਣਾ ਪੈਂਦਾ ਹੈ। ਕਹਿੰਦਾ ਆਪਣੇ ਆਪ ਨੂੰ ਬੜੇ ਕਥਾਵਾਚਕ ਸਮਝਦੇ ਨੇ ਪਰ ਅੰਦਰੋਂ ਇਹਨਾਂ ਦੇ ਅੰਦਰ ਕੋਈ ਵੀ ਇਨਸਾਨੀਅਤ ਦੀ ਭਾਵਨਾ ਨਹੀਂ ਹੈ। ਜਿਹੜੇ ਵਿਚਾਰੇ ਦੁਖੀ ਨੇ, ਗਰੀਬ ਗੁਰਬੇ ਨੇ, ਉਹਨਾਂ ਨੂੰ ਤਾਂ ਤੰਗ ਹੀ ਕਰਦੇ ਹੋਏ, ਫਿਰ ਉਹਨਾਂ ਨੂੰ ਉਡੀਕਣ ਦੇ ਲਈ ਕਿੰਨੇ ਕਿੰਨੇ ਘੰਟੇ ਉਹਨਾਂ ਨੂੰ ਇੰਤਜ਼ਾਰ ਕਰਨੀ ਪੈਂਦੀ ਹੈ। ਕਹਿੰਦੇ 4-4 ਘੰਟੇ, ਨੋਟ ਕਰ ਲਓ, 1 ਮਾਰਕ ਕੁਸ਼ਚਨ, 4-4 ਘੰਟੇ ਕਿਹਨਾਂ ਨੂੰ ਉਡੀਕ ਕਰਨੀ ਪੈਂਦੀ ਹੈ? ਕੋਈ ਦੁਖੀ ਜਾਂ ਲੋੜਵੰਦ ਕਿਹਨਾਂ ਦੇ ਦਰ ਤੇ ਆਏ? ਇਹਨਾਂ ਕਥਾਵਾਚਕਾਂ ਦੇ ਦਰ ਤੇ ਆ ਜਾਏ ਤਾਂ ਉਹਨਾਂ ਨੂੰ ਕਿੰਨੇ ਕਿੰਨੇ ਘੰਟੇ? 4-4 ਘੰਟੇ। ਇੰਨੀ ਕਢਾਈ ਦਾ ਕਾਰਨ ਕੇਵਲ ਇਹ ਕਿ ਇਹੋ ਜਿਹੇ ਸੱਜਣ ਦੀ ਵੋਟੀ ਕੀ ਕਹਿ ਕਹਿੰਦੀ ਭਾਈ ਹੋਰੀ ਆਪਣੀ ਸਾਰੀ ਜ਼ਿੰਦਗੀ ਹੈਂਡ ਬੈਗ ਨਾਲ ਮੋਟਰ ਗੱਡੀਆਂ ਦੇ ਸਫ਼ਰ ਵਿੱਚ ਟਪਾ ਛੱਡਦੇ ਨੇ। ਹੈਂਡ ਬੈਗ ਪਕੜਿਆ ਹੋਇਆ ਮੋਟਰ ਗੱਡੀਆਂ 'ਚ ਹੀ ਰਹਿੰਦੇ ਨੇ, ਜਿੱਥੇ ਗਏ ਉੱਥੇ ਵਿਖਿਆਨ ਕਰਨ ਲੱਗ ਗਏ। ਉਹਨਾਂ ਵਿੱਚ ਘਰ ਦਾ ਪਿਆਰ ਤਾਂ ਹੁੰਦਾ ਹੀ ਨਹੀਂ ਹੈ ਕਿਉਂਕਿ ਪੈਸਾ ਕਮਾਉਣ ਦੀ ਹੋੜ ਵਿੱਚ ਲੱਗੇ ਹੋਏ ਨੇ, ਘਰੋਂ ਤਾਂ ਬਾਹਰ ਹੀ ਰਹਿੰਦੇ ਨੇ। ਦੇਖਦੇ ਹੋਈਓ ਕਦੀ ਕਿੱਥੇ ਪ੍ਰੋਗਰਾਮ ਆ ਗਿਆ, ਕਿੱਥੇ ਸਮਾਗਮ ਆ ਗਿਆ, ਉੱਥੇ ਉਹਨਾਂ ਨੂੰ, ਠੀਕ ਹੈ, ਘੰਟੇ ਦਾ ਸਮਾਂ ਮਿਲਣਾ, ਅੱਧਾ ਘੰਟਾ ਉੱਥੇ ਕਥਾ ਕਰਨੀ ਹੈ, ਘਰ 'ਚ ਤਾਂ ਰਹੇ ਨਹੀਂ, ਤੇ ਬਾਹਰ ਕੀ ਹੈ? ਲੈਕਚਰ ਇਹੋ ਜਿਹੇ ਦੇਣੇ ਆ ਇਨਸਾਨੀਅਤ ਦੇ, ਪਿਆਰ ਦੇ, ਸਾਂਝ ਦੇ, ਠੀਕ ਹੈ, ਪਰਮਾਤਮਾ ਦੀ ਸਿਫਤ ਸਲਾਹ ਦੇ, ਤੇ ਆਪ ਘਰ ਦੇ ਪਿਆਰ ਤੋਂ ਕੀ ਨੇ? ਸੱਖਣੇ ਨੇ। ਇਸ ਕਰਕੇ ਕਿਸੇ ਦੇ ਦੁੱਖ ਨੂੰ ਨਹੀਂ ਜਾਣ ਸਕਦੇ, ਇਹੀ ਕਾਰਨ ਹੈ ਉਹਨਾਂ ਦਾ। ਦੁੱਖ ਨੂੰ ਕੀ ਜਾਣਨ ਕਿਉਂਕਿ ਘਰ ਦੇ ਪਿਆਰ ਤੋਂ ਕੀ ਰਹੇ ਨੇ? ਸੱਖਣੇ ਨੇ। ਉਹਨਾਂ ਨੂੰ ਘਰ ਦੀ ਜ਼ਿੰਦਗੀ ਕਦੀ ਰਾਸ ਹੀ ਨਹੀਂ ਆਈ। ਨੈਕਸਟ, ਇਹੋ ਜਿਹੇ ਉਪਦੇਸ਼ਕ ਤੇ ਲਿਖਾਰੀ ਵੱਡੇ ਵੱਡੇ ਗੁਰੂਆਂ ਤੇ ਪੈਗੰਬਰਾਂ ਦੇ ਜੀਵਨ ਦੀ ਆਪਣੇ ਜੀਵਨ ਵੀ ਆਪਣੇ ਨਮੂਨੇ ਉੱਤੇ ਢਾਲਦੇ ਹੋਏ ਉਹਨਾਂ ਮਹਾਂਪੁਰਖਾਂ ਨੂੰ ਵੀ ਅਜਿਹੇ ਕੋਰੇ ਤੇ ਘਰੋਗੀ ਪਿਆਰ ਤੋਂ ਸੱਖਣੇ ਬਣਾ ਕੇ ਦੱਸ ਦਿੰਦੇ ਨੇ ਕਈ ਵਾਰੀ। ਪਰ ਕਿਵੇਂ ਦੱਸਦੇ ਨੇ ਕਿ ਅਜਿਹੇ ਮਹਾਂਪੁਰਖ ਘਰ ਬਾਰ ਤਿਆਗ ਕੇ ਜੰਗਲਾਂ ਵਿੱਚ ਵਸੇ ਰਹੇ, ਠੀਕ ਹੈ, ਇੱਦਾਂ ਦੀਆਂ ਹਵਾਲੇ ਦਿੰਦੇ ਨੇ ਸਿਰਫ ਇੱਕ ਰੱਬ ਨੂੰ ਪਾਉਣ ਲਈ। ਗੁਰੂ ਨਾਨਕ ਸਾਹਿਬ ਦਾ ਜੀਵਨ ਇਉਂ ਦੱਸਦੇ ਹਨ ਜਿਵੇਂ ਕਦੀ ਤੋਤਲੀਆਂ ਗੱਲਾਂ ਕਰਨ ਵਾਲੇ ਬਚਪਨ ਵਿੱਚੋਂ ਲੰਘੇ ਹੀ ਨਹੀਂ ਹੁੰਦੇ, ਬਾਲਪਨ ਤੋਂ ਹੀ ਉਤਨੀਆਂ ਸਿਆਣੀਆਂ ਤੇ ਪ੍ਰਮਾਦ ਦੀਆਂ ਗੱਲਾਂ ਕਰਦੇ ਹੋਏ ਹੁੰਦੇ ਸਨ ਜਿਤਨੀਆਂ ਕਿ ਵੱਡੀ ਉਮਰ ਵਿੱਚ। ਜਦਕਿ ਗੁਰੂ ਨਾਨਕ ਦੇਵ ਜੀ ਨੂੰ ਘਰ ਦੇ ਪਿਆਰ ਦੀ ਅਹਿਮੀਅਤ ਪਤਾ ਹੈ। ਇਹੋ ਜਿਹੇ ਇਹਦੇ ਵਿੱਚ ਕਿਹੜੇ ਕਿਹੜਾ ਜ਼ਿਕਰ ਆਇਆ? ਗੁਰੂ ਨਾਨਕ ਦੇਵ ਜੀ ਦਾ ਜ਼ਿਕਰ ਆਇਆ, ਇੱਕ ਕਾਰਲਾਇਲ ਦਾ ਜ਼ਿਕਰ ਆਇਆ, ਹੋਰ ਕਿਹਦਾ ਜ਼ਿਕਰ ਆਇਆ? ਮੁਹੰਮਦ ਸਾਹਿਬ ਦਾ, ਜਿਹਨਾਂ ਦੀ ਪਤਨੀ ਖਦੀਜਾ ਜਿਹੜੀ ਕਿ ਉਹਨਾਂ ਦੇ ਹਰ ਦੁੱਖ ਸੁੱਖ ਵਿੱਚ ਉਹਨਾਂ ਦਾ ਸਾਥ ਦਿੰਦੀ, ਤੇ ਦੂਜੇ ਪਾਸੇ ਕਾਰਲਾਇਲ ਕਿਹੋ ਜਿਹਾ ਸੀ ਜਿਹੜਾ ਸਿਰਫ ਚੁੱਪ ਦੇ ਮਜ਼ਮੂਨ ਉੱਤੇ ਲਿਖਦਾ ਹੀ ਰਹਿੰਦਾ ਹੈ, ਲਿਖਦਾ ਹੀ ਰਹਿੰਦਾ ਹੈ, ਆਪਣੇ ਕਮਰੇ ਵਿੱਚ ਹੀ ਬੰਦ ਰਹਿੰਦਾ ਤੇ ਉਹ ਪਿਆਰ ਤੋਂ ਸੱਖਣਾ ਹੈ। ਕਾਰਲਾਇਲ ਜਿਹਨੇ ਆਪਣੀ ਪਤਨੀ ਨੂੰ ਕਦੀ ਪਿਆਰ ਹੀ ਨਹੀਂ ਦਿੱਤਾ। ਧਿਆਨ ਨਾਲ ਸੁਣਿਓ ਬੇਟੇ, ਕਹਿੰਦੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਬੱਚਿਆਂ ਦਾ ਭੋਲਾਪਨ, ਅਲਬੇਲੀ ਤਬੀਅਤ, ਭੈਣ ਭਰਾ ਦਾ ਪਿਆਰ, ਲਾਡ ਤੇ ਰਸੇਵੇਂ ਮਹਾਂਪੁਰਖਾਂ ਦੀ ਬਣਤਰ ਲਈ ਓਨੇ ਹੀ ਜ਼ਰੂਰੀ ਹਨ ਜਿੰਨੇ ਕਿ ਆਮ ਮਨੁੱਖਾਂ ਲਈ। ਕਹਿੰਦੇ ਅਜੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਜਿਹੜੇ ਮਹਾਂਪੁਰਖ ਨੇ ਉਹ ਆਪਸੀ ਪਿਆਰ ਭਾਵਨਾ ਨੂੰ ਚੰਗੀ ਤਰ੍ਹਾਂ ਸਮਝਦੇ ਨੇ। ਗੁਰੂ ਨਾਨਕ ਦੇਵ ਜੀ ਨੂੰ ਪਤਾ ਸੀ ਉਹਨਾਂ ਦੀ ਭੈਣ ਨਾਨਕੀ ਨਾਲ ਉਹਨਾਂ ਦਾ ਕਿੰਨਾ ਪਿਆਰ ਸੀ। ਉਹਨਾਂ ਨੇ ਪਿਆਰ ਨੂੰ ਹੰਢਾਇਆ, ਮਾਨਿਆ, ਤੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਸੀ ਗ੍ਰਸਤੀ ਜੀਵਨ ਜ਼ਰੂਰੀ ਹੈ ਕਿ ਘਰ ਬਾਰ ਤਿਆਗ ਕੇ ਰੱਬ ਨੂੰ ਨਹੀਂ ਪਾਇਆ ਜਾ ਸਕਦਾ, ਕਿ ਗ੍ਰਸਤੀ ਵਿੱਚ ਰਹਿੰਦਿਆਂ ਭੈਣ ਭਰਾਵਾਂ ਦਾ ਪਿਆਰ ਹੰਢਾਉਂਦਿਆਂ ਹੀ ਆਪਣਾ ਕਰਮ ਸੱਚਾ ਸੁੱਚਾ ਰੱਖਣਾ ਚਾਹੀਦਾ। ਇਸ ਤਜਰਬੇ ਵਿੱਚੋਂ ਲੰਗਰ ਨਾਲ ਖਿਆਲਾਂ, ਵਲਵਲਿਆਂ ਤੇ ਅਮਲਾਂ ਦੀ ਉਸਾਰੀ ਕੁਦਰਤੀ ਤੌਰ ਤੇ ਹੁੰਦੀ ਹੈ। ਜਿਨ੍ਹਾਂ ਦੀ ਜ਼ਿੰਦਗੀ ਸਧਾਰਨ ਬਣਨੀ ਹੁੰਦੀ ਹੈ ਉਹਨਾਂ ਨੂੰ ਬਚਪਨ ਦਾ ਇਹ ਤਜਰਬਾ ਸੰਸਾਰ ਦੇ ਆਮ ਲੋਕ ਕੰਮਾਂ ਲਈ ਤਿਆਰ ਕਰਦਾ ਹੈ। ਜਿਨ੍ਹਾਂ ਦੀ ਜ਼ਿੰਦਗੀ ਕੀ ਬਣਨੀ ਹੁੰਦੀ ਹੈ? ਸਧਾਰਨ ਬਣਦੀ ਹੈ। ਉਹ ਕਿਹੜੇ ਲੋਕ ਹੁੰਦੇ ਨੇ? ਕਿਹੜੇ ਲੋਕ ਹੁੰਦੇ ਨੇ ਜਿਨ੍ਹਾਂ ਦੀ ਜ਼ਿੰਦਗੀ ਸਾਦਗੀ ਵਾਲੀ ਸਧਾਰਨ ਹੁੰਦੀ ਹੈ, ਜਿਹੜੇ ਕਿ ਦੂਸਰਿਆਂ ਨੂੰ ਸਹੀ ਰਸਤੇ ਤੇ ਦਿਖਾਉਂਦੇ ਨੇ, ਜਿਵੇਂ ਗੁਰੂ ਨਾਨਕ ਦੇਵ ਜੀ, ਮੁਹੰਮਦ ਸਾਹਿਬ। ਉਹਨਾਂ ਨੂੰ ਬਚਪਨ ਵਿੱਚ ਇਹ ਤਜਰਬਾ ਸੰਸਾਰ ਦੇ ਆਮ ਕੰਮਾਂ ਲਈ ਤਿਆਰ ਕਰਦਾ ਹੈ। ਜਿਨ੍ਹਾਂ ਨੇ ਪੂਰਨਤਾ ਪ੍ਰਾਪਤ ਕੀਤੀ ਹੁੰਦੀ ਹੈ ਉਹਨਾਂ ਲਈ ਘਰ ਦਾ ਪਿਆਰ, ਮਾਪਿਆਂ ਤੋਂ ਉਦਰੇਵਾਂ, ਉਦਰੇਵਾਂ ਮੀਨਸ ਉਪਰਾਮਤਾ, ਉਦਾਸੀ, ਵਿਛੋੜਾ। ਉਦਰੇਵਾਂ ਦਾ ਕੀ ਮੀਨਿੰਗ ਹੈ? ਉਦਾਸੀ, ਵਿਛੋੜਾ ਤੇ ਰੋਸਾ,
ਭੈਣਾਂ ਦਾ ਥਾਂ ਥਾਂ ਤੇ ਵੀਰ ਨੂੰ ਬਚਾਉਣਾ ਇੱਕ ਅਜਿਹਾ ਚੁਗਿਰਦਾ ਬਣਾ ਰੱਖਦਾ ਹੈ, ਕਿਉਂਕਿ ਭੈਣ ਨਾਨਕੀ ਵੀ ਗੁਰੂ ਨਾਨਕ ਦੇਵ ਜੀ ਨੂੰ ਬਚਾਉਂਦੀ ਰਹੀ ਹੈ। ਜਦੋਂ ਜਿਹੜੀਆਂ ਅਟਕੇਲੀਆਂ ਕਰਦੇ ਹੋਏ ਕਈ ਅਜਿਹੇ ਕੰਮ ਕਰਦੇ ਸੀ, ਕਈ ਵਾਰੀ ਪਿਤਾ ਜੀ ਉਹਨਾਂ ਨਾਲ ਕੀ ਹੋ ਜਾਂਦੇ ਸਨ, ਨਾਰਾਜ਼ ਹੋ ਜਾਂਦੇ ਸਨ, ਤੇ ਉਸ ਸਮੇਂ ਕੌਣ ਬਚਾਉਂਦੀ ਸੀ? ਭੈਣ ਨਾਨਕੀ। ਕਹਿੰਦੇ ਚੁਗਿਰਦਾ ਬਣਾ ਰੱਖਦਾ ਹੈ ਜਿਨ੍ਹਾਂ ਤੋਂ ਉਹਨਾਂ ਦੇ ਬਲਬਲੇ ਉੱਚੇ ਸਾਈਂ ਦੇ ਪਿਆਰ ਵੱਲ ਪ੍ਰੇਰੇ ਜਾਂਦੇ ਹਨ। ਸਾਈਂ ਮੀਨਸ ਪਰਮਾਤਮਾ ਦੇ ਪਿਆਰ ਵੱਲ ਪ੍ਰੇਰੇ ਜਾਂਦੇ ਹਨ। ਜਿਨ੍ਹਾਂ ਲਿਖਾਰੀਆਂ ਨੇ ਬਚਪਨ ਦੇ ਜ਼ਰੂਰੀ ਤਜਰਬੇ ਨੂੰ ਨਹੀਂ ਸਮਝਿਆ, ਉਹਨਾਂ ਨੇ ਈਸਾ ਦਾ ਜੀਵਨ ਉਹਨਾਂ ਦੇ ਬਚਪਨ ਦਾ ਹਾਲ ਦੇਣ ਤੋਂ ਬਿਨਾਂ ਹੀ ਲਿਖ ਦਿੱਤਾ। ਈਸਾ ਮੁਹੰਮਦ ਸਾਹਿਬ ਅਤੇ ਬੁੱਧ ਮਹਾਰਾਜ, ਮਹਾਤਮਾ ਬੁੱਧ ਦਾ ਵੀ ਜ਼ਿਕਰ ਆਇਆ, ਬੁੱਧ ਮਹਾਰਾਜ ਅਤੇ ਗੁਰੂ ਨਾਨਕ ਦੇਵ ਜੀ ਦੇ ਮਾਪਿਆਂ ਦੇ ਆਚਰਣ ਨੂੰ ਬਹੁਤ ਕੁਝ ਰੰਗ ਵਿੱਚ ਰੰਗਿਆ, ਜਿਨ੍ਹਾਂ ਨੇ ਘਰ ਦਾ ਪਿਆਰ ਨਹੀਂ ਮੰਨਿਆ। ਕਹਿੰਦੇ ਉਹਨਾਂ ਨੂੰ ਕੀ ਪਤਾ ਕਿ ਇਹਨਾਂ ਮਹਾਂਪੁਰਖਾਂ ਦਾ ਜੀਵਨ ਵੀ ਘਰ ਦੇ ਪਿਆਰ ਵਿੱਚ ਰੰਗਿਆ ਹੋਇਆ ਸੀ। ਉਹ ਉਲਟਾ ਕੀ ਕਹਿੰਦੇ ਨੇ ਕਿ ਇਹਨਾਂ ਨੂੰ ਘਰ ਦਾ ਪਿਆਰ ਹੀ ਨਹੀਂ ਮਿਲਿਆ। ਆਪਾਂ ਬਾਕੀ ਨੈਕਸਟ ਕਲਾਸ ਵਿੱਚ ਕਰਾਂਗੇ। ਤੁਸੀਂ ਘਰ ਦਾ ਪਿਆਰ ਰਿਵਾਈਜ਼ ਕਰ ਲੈਣਾ ਬੇਟੇ। ਥੈਂਕ ਯੂ ਸੋ ਮੱਚ।